साहब जी की बाणी आनंद साहब चो विचार लगे जी। जो एक दिन 22 नंबर आनंद साहब की बाणी का पाठ करते जो 22 नंबर पौड़ी पढ़िया बड़े ध्यान तो उत्थे सतगुरु जी ने पांच वारी शब्द वरते मुक्त पांच वार जी। वो पौड़ी आप बहुत बार पढ़ते हैं जे को गुरते वेमुख होवै बिन सतगुर मुक्त ना पावै बिन सतगुर मुक्त ना पावै। फिर अगली पंक्ति च लिखते ने बिन सतगुर मुक्त ना पावै पावै मुक्त ना होर थै कोई पुछो हो बिबेकियां जाए अनेक जुनी भरमिया वै बिन सतगुर मुक्त ना पाए अनेक जुनी भरम सतगुर मुक्त ना पाए। फिर कह दिता फिर मुक्त पाए लाग चरनी वेखो हुण तुसीं वेखो फिर मुक्त पाए लाग चरनी सतगुरु शब्द सुनाए फिर मुक्ति मुक्ति कहें फिर मुक्त पाए लाग चरणी हुण जे चरणी लगना पाएगा तो की करना पाएगा सतगुर शब्द शब्द सुनाए सतगुरु दे शब्द नाल जुड़ना ही गुरबाणी दे उपदेश नाल जुड़ना ही गुरबाणी विच दित्ती हुई सिक्ख्या अते ज्ञान नाल जुड़ना ही असल विच सतगुरु दे चरणा नाल लगना है। फिर मुक्त पाए लाग चरणी सतगुरु शब्द सुनाए कह नानक विचार देखो फिर सतगुरु मुक्त ना पाए। और पांच वारी हैरान रह गया भाई पांच वार धन गुरु अमरदास साहब सच्चे पातशाह ने शब्द एक पौड़ी विच पांच वारी मुक्त शब्द का जिक्र किया फिर बड़ा क्लीयर कर दिता है। क्योंकि आप थोड़ा जा जे अज दे इस इतिहास तो साइड से जाइए तो गुरु अमरदास सच्चे पातशाह जी का जो जीवन इतिहास वो सानू इस गल का पूरक नजर आएगा कि बिन सतगुरु मुक्त ना पावे अनेक जूनी भरम आवे बड़ी वड्डी गल है कोई छोटी जी गल नहीं। गुरु साहब ने कई जूना ने जूना दे एक वक्रा चैप्टर बन जाएगा पर सानू इस गल का एहसास होना चाहिए कि सतगुरु की कृपा तो बगैर गुरप्रसाद तो बगैर जिहड़ा है वो गल नहीं बननी मुक्ति जिहड़ी है। तो उस तो अगली गल भी साडे नाल जिवें हुणे वीर जी होरां ने विचारी है कि असीं मुक्ति जीवन तो बाद दी वी दी गल नहीं करदे पे असीं कि चाहुंदे आ कि सानू जींदे जींदे जी मुक्त जीवन मुक्त सो कहा सो जे थोड़ा जा आप गुरबाणी विचों होर होर जे इस पक्ष में थोड़ा जा मुक्त वाले पक्ष में तो पहला दे नाल ये भी विचारना पएगा भी बंधन किहड़े पए होए ने मनुख नूं क्योंकि असल विच ते बंधन आप जे वेखीए ये वकार ये वासनावां ये जिहड़े बंधन मनुख नूं पए होए ने वकारां रूपी बंधन। तो जदों आपां भाई साहब भाई गुरदास जी नूं पढ़दे हां उन्होंने सतगुरु नूं बंधी छोड़ लिखे है अपनियां वारां दी एक पौड़ी दे अंदर भाई गुरदास जी कृपा करदे आ बई सतगुर गुणी निधान है गुर सतगुरु जी गुणा दा खजाना है तो कुछ गुणा दा जिक्र गुणा दे खजाने दे कुछ गुणा दा जिक्र भाई गुरदास जी ने अपनियां वारां दे अंदर एक पौड़ी विच इउं बयान कीता भी सतगुर गुणी निधान है गुण कर बख्शे बख्शे अवगुण अवगुण आ रहा बख्श दिंदा है ते गुणा वाला कर दिंदा है। बिल्कुल मैं समझदा संगत जी कि ये गुण साढ़े वास्ते बड़ा लाहेवंद हो जाता क्योंकि असी पैर पैर ते तिलक जाने असी डिगदे हाँ फिर माफी मंग लैने डिग जाने माफी मंग लैने अकिरत कणा नूं पालदा ऐसा सतगुरु का जिहड़ा सुभाअ है ना मैं समझदा यही सानू पास कराई जांदा कि असी अगे अगे तुरी जांदे ते जे किते ओह गल हो जाए ना लेखियां दे उत्ते ते फेर नहीं क्योंकि ये टैसट एडे भारे होंदे ने कि आपां उदां नहीं पास हो सकदे कि असी अपने नेम दे नाल जां असी अपने अपने बलबूते नहीं लेखिया कते ना छुट्टी खिण खिण पूलन हार ये बख्शण हार सतगुरु दा सुभाअ आ ते साडी निभदी जांदी है। बिल्कुल जे सतगुरु सच्ची गल है भी जे आ कितें छानना मारन ते साडे वर्गे कंकरां कुंकरां नूं कदे दा कढ बाहर सुट्टिया हुंदा ये तां बख्शेंदा ते सानूं बख्शी। बिल्कुल जी बिल्कुल भाई साहब जी ने इवें भी अपने अपने कवितां च इस मनुख नूं किन्ना त्रवास दित्ता है गुरबाणी जां भाई गुरदास जी गुर इतिहास सानूं त्रवास दिंदा है त्रवास दिंदा है बड़ी जरूरी होंगी है त्रवास बड़ी जरूरी त्रवास जरूरी बड़ी जरूरी और त्रवास
ਕੋਈ ਨਹੀਂ ਕਾਕਾ ਤੈਨੂੰ ਕੁਝ ਨਹੀਂ ਹੋਇਆ। ਉਹ ਜਿਹੜਾ ਭਾਵੇਂ ਉਹਦੇ ਬਹੁਤ ਜ਼ਿਆਦਾ ਸੱਟ ਲੱਗੀ ਹੋਈ ਉਹਨੂੰ ਹੋ ਜਾਂਦਾ ਨਹੀਂ ਠੀਕ ਹੈ ਮੈਂ ਕਾਇਮ ਹਾਂ ਇਹਦਾ ਮਤਲਬ ਇਹ ਮੈਨੂੰ ਕਹਿ ਰਹੀ ਹੈ ਤਾਂ ਮਤਲਬ ਮੈਂ ਕਾਇਮ ਹਾਂ ਥੋੜ੍ਹਾ ਜਿਹਾ। ਔਰ ਭਾਈ ਸਾਹਿਬ ਨੇ ਸਾਨੂੰ ਧਰਵਾਸ ਦਿੱਤਾ ਕਹਿੰਦੇ ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਇੱਕ ਵਾਰੀ ਮੈਂ ਥੋੜ੍ਹਾ ਜਿਹਾ ਉਦਾਸ ਹੋਇਆ। ਉਦਾਸ ਕਿਉਂ ਹੋਇਆ? ਕਹਿੰਦੇ ਪਤਾ ਲੱਗਾ ਵੀ ਭਗਤ ਵਸ਼ਲ, ਵੀ ਰੱਬ ਭਗਤਾਂ ਦੀ ਰੱਖਦਾ। ਭਗਤ ਵਸ਼ਲ ਸੁਣ ਹੋ ਤੂੰ ਨਿਰਾਸ਼ਰਦ ਹੈ। ਹਿਰਦੇ ਚ ਕਹਿੰਦੇ ਨਿਰਾਸ਼ ਹੋ ਗਿਆ ਵੀ ਰੱਬ ਭਗਤਾਂ ਦੀ ਰੱਖਦਾ। ਪਰ ਕਹਿੰਦੇ ਬਾਅਦ ਵਿੱਚ ਮੈਨੂੰ ਬੜੀ ਖੁਸ਼ੀ ਹੋਈ, ਪੁੱਛਣ ਲੱਗੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਗੁਰਸਿੱਖ ਪੁੱਛਦੇ ਜੀ ਕਾਹਦੀ ਖੁਸ਼ੀ, ਕਿਸ ਗੱਲ ਦੀ? ਨਿਰਾਸ਼ਾ ਤੇ ਇਸ ਗੱਲ ਦੀ ਹੋਈ ਵੀ ਭਗਤਾਂ ਦੀ ਰੱਖਦਾ। ਕਹਿੰਦੇ ਖੁਸ਼ੀ ਇਸ ਗੱਲ ਦੀ ਹੋਈ ਵੀ ਜਿੱਥੇ ਭਗਤਾਂ ਦੀ ਭਗਤਾਂ ਦੀ ਤਾਂ ਰੱਖਦਾ ਹੀ ਰੱਖਦਾ, ਉਹ ਪਾਪੀਆਂ ਦੀ ਵੀ ਰੱਖ ਲੈਂਦਾ, ਉਹ ਜੁੜੇ ਹੋਇਆਂ ਦੀ ਤਾਂ ਰੱਖਦਾ ਹੀ ਰੱਖਦਾ, ਤੇ ਜਿਹੜਾ ਟੁੱਟ ਜਾਏ ਉਹ ਉਹਨਾਂ ਦੀ ਵੀ ਰੱਖ ਲੈਂਦਾ ਜੇ ਕੋਈ ਟੁੱਟ ਕੇ ਮੁੜ ਕੇ ਜੁੜਨ ਦਾ ਯਤਨ ਕਰੇ। ਭਗਤ ਵਸ਼ਲ ਸੁਣ ਹੋ ਤੂੰ ਨਿਰਾਸ਼ਰਦ ਹੈ, ਪਤਤ ਪਾਵਨ, ਵੀ ਉਹ ਪਾਪੀਆਂ ਨੂੰ ਵੀ ਪਵਿੱਤਰ ਕਰ ਦਿੰਦਾ। ਕਹਿਣ ਲੱਗੇ ਇਹ ਆਸਾ ਮੇਰੇ ਮਨ ਵਿੱਚ ਪੈਦਾ ਹੋਈ ਤੇ ਮੇਰਾ ਮਨ ਬੜਾ ਖੁਸ਼ ਹੋਇਆ। ਸਾਡੀ ਵੀ ਸੁਣੀ ਜਾਏਗੀ। ਔਰ ਇਹ ਇਹ ਗੁਣ ਹਨ ਸਤਿਗੁਰੂ ਜੀ ਦੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਵੀ ਸਤਿਗੁਰ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੇ ਅਵਗੁਣ ਯਾਰੇ, ਸਤਿਗੁਰ ਪੂਰਾ ਵੈਦ ਹੈ ਪੰਜੇ ਰੋਗ ਅਸਾਧ ਨਿਵਾਰੇ। ਉਹਦੇ ਵਿੱਚ ਅੱਗੇ ਜਾ ਕੇ ਭਾਈ ਸਾਹਿਬ ਨੇ ਕਿਰਪਾ ਕੀਤੀ ਵੀ ਸਤਿਗੁਰ ਬੰਦੀ ਛੋੜ ਹੈ, ਬੰਦੀ ਛੋੜ ਬੰਧਨਾਂ ਤੋਂ ਛਡਾਉਣ ਵਾਲਾ, ਬੰਧਨਾਂ ਤੋਂ ਮੁਕਤ ਕਰਾਉਣ ਵਾਲਾ। ਇੱਕ ਬੇਨਤੀ ਇੱਥੇ ਹੋਰ, ਗੁਰਬਾਣੀ ਵਿੱਚ ਬੰਦੀ ਛੋੜ ਸ਼ਬਦ ਵੀ ਆਉਂਦਾ, ਗਈ ਬਹੋੜ ਬੰਦੀ ਛੋੜ। ਗੁਰਬਾਣੀ ਵਿੱਚ ਬੰਦੀ ਮੋਚ, ਕੱਤਕ ਹੋਵੇ ਸਾਧ ਸੰਗ, ਨਾਨਕ ਕੋ ਪ੍ਰਭ ਰਾਖ ਲਿਓ ਮੇਰੇ ਸਾਹਿਬ ਬੰਦੀ ਮੋਚ, ਕੱਤਕ ਹੋਵੇ ਸਾਧ ਸੰਗ ਬਿਨ ਸਹਿ ਸਭੇ ਸੋਚ। ਬਾਰਾਂਮਾਂਹ ਦੀ ਬਾਣੀ ਅੰਦਰ ਧੰਨ ਗੁਰੂ ਅਰਜਨ ਸਾਹਿਬ ਨੇ ਜਿੱਥੇ ਬੰਦੀ ਛੋੜ ਸ਼ਬਦ ਆਇਆ, ਬੰਦੀ ਮੋਚ ਆਇਆ, ਔਰ ਤੀਸਰਾ ਸ਼ਬਦ ਹੈ ਬੰਦ ਖਲਾਸੀ, ਬੰਧਨਾਂ ਤੋਂ ਖਲਾਸੀ। ਅਰਥ ਤਿੰਨਾਂ ਦੇ ਇੱਕ ਨੇ, ਬੰਧਨਾਂ ਤੋਂ ਛਡਾਉਣ ਵਾਲਾ, ਬੰਦੀ ਛੋੜ ਬੰਧਨਾਂ ਤੋਂ ਛਡਾਉਣ ਵਾਲਾ, ਬੰਦੀ ਮੋਚ ਬੰਧਨਾਂ ਨੂੰ ਕੱਟਣ ਵਾਲਾ, ਤੇ ਤੀਸਰਾ ਸ਼ਬਦ ਹੈ ਬੰਦ ਖਲਾਸੀ, ਬੰਧਨਾਂ ਤੋਂ ਖਲਾਸੀ ਕਰਨ ਵਾਲਾ। ਇਹ ਸ਼ਬਦ ਗੁਰੂ ਕੀ ਬਾਣੀ ਵਿੱਚ ਆਉਂਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਵੀ ਸਤਿਗੁਰ ਬੰਦੀ ਛੋੜ ਹੈ, ਬੰਦੀ ਛੋੜ ਤਾਂ ਹੈ। ਹੁਣ ਜਦੋਂ ਬੰਦੀ ਛੋੜ ਆ, ਬੰਧਨਾਂ ਤੋਂ ਛੁਡਾ ਦਿੰਦਾ, ਤੇ ਫਿਰ ਅੱਗੇ ਜੀਵਨ ਮੁਕਤ। ਜੀਵਨ ਮੁਕਤ ਬਿਲਕੁਲ। ਇਹ ਜ਼ਿੰਦਗੀ ਦੇ ਵਿੱਚ ਸੰਗਤ ਜੀ ਪ੍ਰੈਕਟੀਕਲ ਸਾਡੇ ਸਾਹਮਣੇ ਆਉਂਦਾ ਜਦ ਜਗਿਆਸੂ ਤੁਰਦਾ ਨੇ ਹੌਲੀ ਹੌਲੀ। ਵੇਖੋ ਇਹ ਕਈ ਵਾਰੀ ਵੀ ਜੀ ਮੈਂ ਥੋੜ੍ਹਾ ਜਿਹਾ ਹੱਟ ਕੇ ਇੱਕ ਗੱਲ ਨਾ ਬੜੀ ਆਮ ਸਾਡੇ ਮਨਾਂ ਦੇ ਵਿੱਚ ਜਗਿਆਸੂ ਸਿੱਖਾਂ ਦੇ ਵਿੱਚ ਇੱਕ ਗੱਲ ਪਤਾ ਨਹੀਂ ਆ ਜਾਂਦੀ ਹੈ। ਕਹਿੰਦੇ ਕਿ ਪਹਿਲਾਂ ਨਾ ਮੈਂ ਸਾਰੇ ਵਿਕਾਰਾਂ ਤੋਂ ਮਤਲਬ ਮੁਕਤ ਹੋਊਂਗਾ ਅਤੇ ਫਿਰ ਮੈਂ ਅੰਮ੍ਰਿਤ ਛਕੂੰਗਾ। ਅਤੇ ਮੈਨੂੰ ਥੋੜ੍ਹੀ ਜਿਹੀ ਇਸ ਗੱਲ ਕਰਕੇ ਹੈਰਾਨੀ ਹੁੰਦੀ ਹੈ ਕਿ ਜਦੋਂ ਅਸੀਂ ਸਕੂਲ ਦਾਖਲਾ ਲੈਣ ਜਾਂਦੇ ਹਾਂ ਉਦੋਂ ਅਸੀਂ ਕਦੀ ਇਹ ਨਹੀਂ ਸੋਚਿਆ ਕਿ ਅਸੀਂ ਪਹਿਲਾਂ PhD ਕਰ ਲਈਏ ਅਤੇ ਫਿਰ ਅਸੀਂ ਦਾਖਲੇ ਵਿੱਚ ਦਾਖਲਾ ਲਵਾਂਗੇ। ਅਸੀਂ ਗੁਰੂ ਕੋਲ ਫਿਰ ਜਾਵਾਂਗੇ, ਪਹਿਲਾਂ ਅਸੀਂ PhD ਕਰ ਲਈਏ ਫਿਰ ਅਸੀਂ ਸਕੂਲੇ ਦਾਖਲਾ ਲਓ। ਵੇਖੋ ਅਸੀਂ ਜਦ ਗੁਰੂ ਦੇ ਕੋਲ ਜਾਵਾਂਗੇ ਤੇ ਸਾਡੀ ਜ਼ਿੰਮੇਵਾਰੀ ਸਾਡੀ ਘੱਟ ਜਾਏਗੀ ਤੇ ਗੁਰੂ ਦੀ ਵੱਧ ਜਾਏਗੀ। ਜਦੋਂ ਅਸੀਂ ਗੁਰੂ ਵਾਲੇ ਬਣ ਜਾਂਦੇ ਹਾਂ ਤੇ ਫਿਰ ਉਹਦਾ ਵੀ ਬਿਰਧ ਬਣ ਜਾਂਦਾ ਨਾ। ਸਾਨੂੰ ਮਤਲਬ ਇਸ ਗੱਲ ਦਾ ਹੋਣਾ ਚਾਹੀਦਾ, ਠੀਕ ਹੈ ਅਸੀਂ ਕਿੰਨੇ ਪਰਸੈਂਟ ਲੈ ਸਕਦੇ ਹਾਂ ਕੋਈ ਵੀ ਅੱਜ ਕੱਲ੍ਹ। ਚਲੋ ਮੈਥ ਦੇ ਵਿੱਚ ਜਾਂ ਦੋ ਤਿੰਨ ਸਬਜੈਕਟਸ ਨੇ ਇਹਨਾਂ 'ਚ 100% ਆ ਜਾਂਦੇ ਨੇ, ਅਦਰਵਾਈਜ਼ ਕੋਈ 90% ਅਤੇ ਕੋਈ 70 ਕੋਈ 60-40 ਇਸ ਢੰਗ ਦੇ ਨਾਲ ਆਪਾਂ ਚੱਲਦੇ ਹਾਂ। ਪਰ ਧਰਮ ਦੇ ਵਿੱਚ ਵੀ ਪ੍ਰੈਕਟੀਕਲੀ ਇੱਦਾਂ ਚੱਲਦਾ ਰਹਿੰਦਾ। ਪਰ ਜੇ ਅਸੀਂ ਸੋਚੀਏ ਕਿ ਅਸੀਂ ਪਹਿਲਾਂ 100% ਵਾਲੇ ਅਚੀਵਰ ਬਣ ਜਾਈਏ ਤੇ ਫਿਰ ਅਸੀਂ ਅੰਮ੍ਰਿਤ ਛਕਾਂਗੇ, ਮੈਂ ਸਮਝਦਾ ਬਹੁਤ ਲੇਟ ਹੋ ਜਾਏਗਾ। ਸ਼ਾਇਦ ਇਹ ਸਮਾਂ ਆਏ ਨਾ ਵੀਰ ਤੇ ਟਿਕਟ ਆ ਜਾਏ, ਚਲੋ ਕਾਕਾ ਵਾਪਸ ਆ ਜਾਓ। ਸੋ ਸਾਨੂੰ ਇਸ ਗੱਲ ਦਾ ਜ਼ਰੂਰ ਲੈਣਾ ਚਾਹੀਦਾ ਕਿ ਅਸੀਂ ਗੁਰੂ ਸਾਹਿਬ ਦੇ ਇਹ ਬਖਸ਼ਿੰਦ ਸੁਭਾਅ ਆ ਉਹ ਸਾਨੂੰ ਦਾਤਾਂ ਦੇ ਰਹੇ ਨੇ, ਇਹਦੀ ਤਾਕਤ ਨੂੰ ਅਸੀਂ ਆਪਣੇ ਜੀਵਨ ਦੇ ਵਿੱਚ ਲਿਆਈਏ। ਅਖੰਡੇ ਬਾਟੇ ਦਾ ਅੰਮ੍ਰਿਤ ਸਾਡੇ ਅੰਦਰ ਜਾਏਗਾ ਤੇ ਉਹਨੇ ਵੀ ਆਪਣੀ ਕਲਾ ਵਰਤਾਉਣੀ ਹੈ, ਫਿਰ ਗੁਰੂ ਸਾਹਿਬ ਦੀ ਜ਼ਿਆਦਾ ਜ਼ਿੰਮੇਵਾਰੀ ਹੋਵੇਗੀ ਬੰਧਨ ਮੁਕਤ ਕਰਨ ਦੀ। ਆ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਇਹ ਫਿਰ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ ਕਿ ਮੈਂ ਬੱਚੇ ਨੂੰ ਦਾਖਲਾ ਦੇ ਲਿਆ ਤੇ ਹੁਣ ਮੈਂ ਇਹਨੂੰ ਮੈਰਿਟ 'ਚ ਲੈ ਕੇ ਆਉਣਾ। ਬਿਲਕੁਲ ਜੀ। ਤੇ ਜਦੋਂ ਆਪਾਂ ਇੱਕ ਛੋਟੀ ਜਿਹੀ ਵਿਚਾਰ ਇੱਥੇ ਹੋਰ ਕਰ ਲਈ, ਜਿਵੇਂ ਆਪ ਜੀ ਨੇ ਵਿਚਾਰ ਦਿੱਤੀ ਵੀ ਮਨੁੱਖ ਦਾ ਸੁਭਾਅ ਹੈ, ਹੁਣ ਕਈ ਮਨੁੱਖ ਦਾ ਜਾਂ ਕਈ ਵਾਰ ਬੰਦੇ ਦਾ ਬੰਦਾ ਇਹ ਵਿਚਾਰ ਆਪਣੀ ਪ੍ਰਗਟ ਕਰਦਾ ਹੈ, ਮਨੁੱਖ ਆਪਣੀ ਵਿਚਾਰ ਪ੍ਰਗਟ ਕਰਦਾ, ਕਹਿੰਦਾ ਜੀ ਮਨ ਟਿਕ ਜਾਏਗਾ ਤਾਂ ਗੁਰਦੁਆਰੇ ਜਾਵਾਂਗੇ, ਮਨ ਟਿਕ ਜਾਏਗਾ ਫਿਰ ਬਾਣੀ ਪੜਾਂਗੇ, ਫਿਰ ਬਾਣੀ ਪੜਾਂਗੇ, ਫਿਰ ਸੰਗਤ ਵਿੱਚ ਜਾਵਾਂਗੇ, ਫਿਰ ਗੁਰਦੁਆਰੇ ਜਾਵਾਂਗੇ। ਨਹੀਂ ਬਿਲਕੁਲ ਬਿਲਕੁਲ ਇਹ ਗਲਤ ਹੋ ਗਿਆ, ਉਲਟ ਹੋ ਗਿਆ।
गुरुद्वारे जाइए सत संगत विच जाइए शब्द नूं सुनिए तो मन टिक जाएगा मन तां टिके बाणी पढ़ांगे तो फिर ही नहीं टिकना टिकना ते जे आपां सोचांगे मन नहीं टिकदा ते बाणी पढ़नी भी छड़ दी है ते फिर तो ए आ भी जे सिर पीड़ होण दी ते दवाई खानी भी छड़ दांगे ते फिर गल नहीं पढ़नी ਇਹਦੇ ਵਿੱਚੋਂ ਹੀ ਇਹ ਅਗਲੀ ਸਟੇਜ ਹੈ ਇਹ ਪਹਿਲੀ ਸਟੇਜ ਹੈ ਕਿ ਅਸੀਂ ਪੜ੍ਹ ਰਹੇ ਹਾਂ ਉਸ ਤੋਂ ਅੱਗੇ ਆਏਗੀ ਕਿ ਮਨ ਟਿਕਣਾ ਸ਼ੁਰੂ ਹੋ ਜਾਏਗਾ ਪਿਆਰ ਲੱਗਣਾ ਸ਼ੁਰੂ ਹੋ ਜਾਏਗਾ ਉਸ ਤੋਂ ਅਗਲੀਆਂ ਸਟੇਜਾਂ ਚੱਲਦਿਆਂ ਚੱਲਦਿਆਂ ਗੁਰੂ ਤੋਂ ਉੱਠ ਗਿਆ ਤੇ ਉਹਨੇ ਬੰਧਨ ਮੁਕਤ ਵੀ ਕਰ ਦੇਣਾ ਫਿਰ ਤੁਹਾਡੇ ਆਲੇ ਦੁਆਲੇ ਜੋ ਮਰਜ਼ੀ ਹੁੰਦਾ ਰਹੇ ਤੁਹਾਡੀ ਸੁਰਤੀ ਬਿਰਤੀ ਇਹ ਅਵਸਥਾਵਾਂ ਜਿਹੜੀਆਂ ਜੀਵਨ ਮੁਕਤ ਸੋ ਕਹਾਵੇ ਬਿਲਕੁਲ ਜੀ ਕਹਿੰਦੇ ਜੀ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਬਾਣੀ ਵਿੱਚ ਵੀ ਜੀਵਨ ਮੁਕਤ ਦੀ ਗੱਲ ਆਪਣੇ ਸ਼ਲੋਕਾਂ ਵਿੱਚ ਵੀ ਕੀਤੀ ਹੈ ਆਪਣੀ ਬਾਣੀ ਦੇ ਸ਼ਬਦਾਂ ਦੇ ਵਿੱਚ ਵੀ ਜਦੋਂ ਆਪਾਂ ਇਹ ਬਚਨ ਪੜ੍ਹਦੇ ਹਾਂ ਮੁਕਤ ਪੰਥ ਜਾਣਿਓ ਤੈ ਨਾਹੀਂ ਜਾਣਿਆ ਨਹੀਂ ਮੁਕਤ ਪੰਥ ਰਸਤਾ ਜਾਣਿਓ ਤੈ ਨਾਹੀਂ ਜਾਣਿਆ ਨਹੀਂ ਕਿੱਧਰ ਲੱਗਾ ਰਿਹਾ ਸਾਹਿਬ ਜੀ ਕਹਿੰਦੇ ਧੰਨ ਜੋੜਨ ਕੋ ਧੰਨ ਜੋੜਨ ਕੋ ਧਾਇਆ ਧੰਨ ਜੋੜਨ ਵਿੱਚ ਹੀ ਭੱਜਦਾ ਦੌੜਦਾ ਰਿਹਾ ਫਿਰ ਅੱਗੇ ਸਤਿਗੁਰੂ ਜੀ ਕਹਿੰਦੇ ਅੰਤ ਸੰਗ ਕਾਹੂ ਨਹੀਂ ਦੀਨਾ ਬਿਰਥਾ ਆਪ ਬਣਾਇਆ ਅੰਤ ਵੇਲੇ ਜਿਹਦੇ ਲਈ ਭੱਜਦਾ ਦੌੜਦਾ ਰਿਹਾ ਅੰਤ ਸੰਗ ਕਾਹੂ ਨਹੀਂ ਦੀਨਾ ਸਹੀ ਗੱਲ ਕੁਛ ਵੀ ਨਾਲ ਨਹੀਂ ਅੰਤਲੇ ਵੇਲੇ ਕੁਛ ਵੀ ਨਾਲ ਨਹੀਂ ਅੰਤ ਸੰਗ ਕਾਹੂ ਨਹੀਂ ਬਿਰਥਾ ਆਪ ਵਿਅਰਥ ਹੀ ਆਪਣੇ ਆਪ ਨੂੰ ਬੰਧਨਾਂ ਵਿੱਚ ਪਾ ਲਿਆ ਹੁਣ ਆਪਾਂ ਅਸੀਂ ਆਪਣੇ ਥੋੜ੍ਹਾ ਜਿਹਾ ਇਤਿਹਾਸਕ ਪੱਖ ਵੱਲ ਆਉਣ ਦਾ ਯਤਨ ਕਰੀਏ ਬਈ ਜੋ 40 ਮੁਕਤਿਆਂ ਦਾ ਸਾਡੀ ਅਰਦਾਸ ਵਿੱਚ ਰੋਜ਼ਾਨਾ ਅਰਦਾਸ 'ਤੇ ਜਦੋਂ ਆਪਾਂ ਸਾਡੀ ਪੰਥਕ ਅਰਦਾਸ ਇੱਕ ਆਪੋ ਆਪਣੀ ਅਰਦਾਸ ਆ ਸਾਡੀ ਸਾਰਿਆਂ ਦੀ ਇੱਕ ਨਿੱਜੀ ਅਰਦਾਸ ਉਹਦੇ ਵਿੱਚ ਆਪਾਂ ਕੁਝ ਵੀ ਆਪਣੇ ਕੁਝ ਵੀ ਕਹਿ ਸਕਦੇ ਹਾਂ ਆਪਣੀ ਇੱਕ ਸਾਡੀ ਪੰਥਕ ਅਰਦਾਸ ਉਹ ਤਾਂ ਆਪਣੀ ਆਪਣੀ ਅਵਸਥਾ ਦੇ ਅਨੁਸਾਰ ਜਿਵੇਂ ਹੁਣ ਆਪਾਂ ਜੀ ਦਾ ਆਪਾਂ ਬਚਨ ਪੜ੍ਹਦੇ ਪਏ ਹਾਂ ਜਿਹਨੂੰ ਆਪਾਂ ਸ਼ੁਰੂਆਤ ਦੇ ਵਿੱਚ ਹੀ ਵਿਚਾਰਿਆ ਸੀਗਾ ਅਤੇ ਕਈ ਭਗਤ ਐਸੇ ਵੀ ਨੇ ਜਿਹੜੇ ਇਸ ਟਾਈਪ ਦੀ ਅਰਦਾਸ ਕਰਦੇ ਨੇ ਕਿ ਜੀ ਮੂਹੇ ਹੋਏ ਜੋ ਮੁਕਤ ਦੇਹੋਗੇ ਮੁਕਤ ਨਾ ਜਾਏ ਕੋਈ ਨਾ ਇਹ ਵੀ ਇੱਕ ਅਰਦਾਸ ਹੈ ਪਰ ਇੱਕ ਆਪਾਂ ਪੰਥਕ ਅਰਦਾਸ ਮਤਲਬ ਪੰਥ ਨੇ ਆਪਣੇ ਤੌਰ ਦੇ ਉੱਤੇ ਇੱਕ ਨਿਯਮਬੱਧ ਕਿਉਂਕਿ ਕੋਈ ਵੀ ਜਿਹੜੀ ਸੰਸਥਾ ਹੈ ਉਹਦਾ ਕੋਈ ਨਾ ਕੋਈ ਇੱਕ ਡਿਸਿਪਲਿਨ ਕ੍ਰੀਏਟ ਕਰਨਾ ਪੈਂਦਾ ਕਿਹੜੀ ਸੰਸਥਾਵਾਂ ਅਤੇ ਕੌਮ ਤਾਂ ਬਹੁਤ ਵੱਡੀ ਇੱਕ ਸੰਸਥਾ ਵੀ ਆਪਾਂ ਨੂੰ ਕਹਿ ਸਕਦੇ ਕਿ ਮਤਲਬ ਇੱਕ ਬਹੁਤ ਵੱਡੀ ਆਰਗਨਾਈਜੇਸ਼ਨ ਅਤੇ ਉਹ ਬਿਨਾਂ ਸਿਧਾਂਤ ਤੋਂ ਜਾਂ ਬਿਨਾਂ ਇੱਕ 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 ਜਿਹਦਾ ਉਹਦਾ ਕ੍ਰਟੀਰੀਆ ਜਾਂ ਉਹਦੇ ਆਪਾਂ ਫੁੱਟਸਟੈਪਸ ਜਦ ਨਹੀਂ ਮਿਣਾਂਗੇ ਤਾਂ ਫਿਰ ਔਖਾ ਹੋ ਜਾਂਦਾ ਸੋ ਇਹ ਇੱਕ ਪੰਥਕ ਅਰਦਾਸ ਜਦੋਂ ਵੀ ਆਪਾਂ ਕਰਨੀ ਉਦੋਂ ਆਪਾਂ ਇਹ ਪੰਥਕ ਅਰਦਾਸ ਦੇ ਵਿੱਚ ਜਿਹੜੀ ਆਪਾਂ ਗੁਰੂ ਘਰਾਂ ਦੇ ਵਿੱਚ ਸਰਵਣ ਵੀ ਕਰਦੇ ਹਾਂ ਉਹਦੇ ਵਿੱਚ ਵੱਖ ਵੱਖ ਇਤਿਹਾਸ ਦੇ ਵੇਰਵੇ ਵੀ ਸਾਡੇ ਸਾਹਮਣੇ ਆਉਂਦੇ ਨੇ ਅਤੇ ਨਿੱਜੀ ਅਰਦਾਸ ਵੀ ਉਹਦੇ ਵਿੱਚ ਸ਼ਾਮਿਲ ਹੁੰਦੀ ਹੈ ਪਰ ਜਿਹੜੀ ਨਿੱਜੀ ਅਰਦਾਸ ਹੈ ਉਹਦੇ ਵਿੱਚ ਆਪਣੀ ਆਪਣੀ ਸੁਰਤੀ ਬਿਰਤੀ ਦੇ ਅਨੁਸਾਰ ਗੁਰੂ ਦੇ ਨਾਲ ਗੱਲਾਂ ਜਿੰਨੀ ਕਿਸੇ ਨੂੰ ਸਤਿਗੁਰਾਂ ਨੇ ਸਮਤ ਬਖਸ਼ੀ ਹੋਏ ਸੋ ਆਪਾਂ ਜਿਹੜੀ ਪੰਥਕ ਅਰਦਾਸ ਦੀ ਗੱਲ ਹੈ ਹੋਰ ਅੱਗੇ ਆਪਾਂ ਤੋਰਨੀ ਕਿਉਂਕਿ ਇਹਦੇ ਵਿੱਚ 40 ਮੁਕਤਿਆਂ ਦੀ ਜਿਹੜੀ ਗੱਲ ਹੈ ਉਹ ਰੋਜ਼ਾਨਾ ਆਪਾਂ ਨੂੰ ਚੇਤੇ ਕਰਦੇ ਹਾਂ ਇੱਥੇ ਛੋਟਾ ਜਿਹਾ ਵਿਸ਼ਰਾਮ ਹੈ ਕਿ ਅਸੀਂ ਬਹੁਤ ਜਲਦੀ ਹਾਜ਼ਰ ਹੋ ਰਹੇ ਹਾਂ।